ਜੈਨ ਦੋਸਤੋ, ਮੈਂ ਹਾਂ ਰਜੀਵ ਮਹਿਰਾ ਅਤੇ ਤੁਹਾਡੇ ਨਾਲ ਇੱਕ ਖੁਸ਼ੀ ਸਾਂਝੀ ਕਰਦੇ ਹਾਂ। ਮੈਨੂੰ ਬੜਾ ਅੱਛਾ ਲੱਗ ਰਿਹਾ ਕਿ 2020 ਦਾ ਸ਼ੁਭਾਰੰਭ ਹੋ ਰਿਹਾ ਅਤੇ ਇੱਕ ਐਸੇ ਸ਼ੋਅ ਦੇ ਨਾਲ ਹੋ ਰਿਹਾ ਜਿਸਦੇ ਵਿੱਚ ਮਾਂ ਹੈ। ਜੀ ਹਾਂ, ਮਾਂ ਬੋਲੀ ਅਵਾਰਡ 2020 ਪੰਜਾਬ ਵਿੱਚ ਹੋਣ ਜਾ ਰਿਹਾ, ਜਿਹਨੂੰ ਲਿਖਿਆ ਅਤੇ ਡਾਇਰੈਕਟ ਕੀਤਾ ਸਾਡੇ ਵੱਡੇ ਭਾਅ ਜੀ ਹਰਵਿੰਦਰ ਮਨਕਰ ਸਾਹਿਬ ਨੇ, ਬਹੁਤ ਚਰਚਿਤ ਡਾਇਰੈਕਟਰ ਨੇ, ਅਤੇ ਸਿੰਘ ਐਂਡ ਗੌਰ ਪ੍ਰੋਡਕਸ਼ਨ ਵੱਲੋਂ ਇਹਦੀ ਪੇਸ਼ਕਾਰੀ ਕੀਤੀ ਜਾ ਰਹੀ ਹੈ। ਮੇਰੇ ਵੱਲੋਂ ਯਾਨੀ ਕਿ ਰਜੀਵ ਮਹਿਰਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹਦੀ ਬਹੁਤ ਬਹੁਤ ਵਧਾਈ, ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ।